We are preparing our children for successes and achievements in life जिथे असी प्रिपेयर करते हैं तैयार करते हैं अपने बच्चों थ्रू एजुकेशन थ्रू अदर थिंग्स यू नो किसी भी तरह असी उन्होंने तैयार करते हैं कि वह सफल होन कामयाब होन उत्थे सानू उन्नी ही इंपॉर्टेंस उन्नी ही ज़्यादा लोड़ है जरूरत है उन्होंने ये सिखाउण दी भी कि लाइफ दे विच फेलियर्स भी आउंदे ने देयर आर फेलियर्स इन लाइफ वह भी आउंदे ने एंड हाउ टू एक्सेप्ट दैम हाउ टू यू नो हैंडल दैम उन्होंने किवें हैंडल करना जिहड़े साडे जीवन दे विच नाकामयाबियां आउंदियां ने दुख आउंदे ने तकलीफां आउंदियां ने जदों साडे सपने साडी डिजायर साडा एफर्ट कीता होया उहदे विच किते असी ईदर मिसटेकनली कोई साडी गलती होई किते कोई एफर्ट घट रह गया जां यू नो जिहनूं असी सिद्धा कह लईए बैड लक जिहनूं असी कदी देखिया नहीं सी कि हाँ ऐसा भी हो सकदा आ एंड इट हैपन्स मैनी टाइम्स इन अवर लाइफ सारिआं दे नाल इदां हुंदा आ कि असी सोचिया भी नहीं हुंदा उह आ गया अनएक्सपैक्टेड इट हैपन्स विद एवरीवन किहड़े प्रैक्टिकल वेज ने वट वी शुड यू नो एक्वायर असी किहो जिहीआं आदतां किहो जिही हैबिट्स लै के आईए whenever a failure comes in our life ki asi nu handle kar sakiye all you know these practical ways can do is can prepare us ki kis tarah asi jaldi to jaldi us setback to asi move on kar sakiye agge vadh sakiye so the very first thing which we must do whenever we encounter a failure or we must learn it otherwise hamesha sanu eh cheez sikh leni chahidi hai कि लाइफ दे विच फेलियर्स आउंदे ने वी मस्ट एक्सेप्ट इट द वेरी फर्स्ट थिंग इज टू एक्सेप्ट मन लेना कि होया है बहुत ही बार पता की हुंदा है साडे मन च एक चीज जिहड़ी है जिहड़ी सानू बार बार उस लूप विच पा दिंदी है वी फॉल अगेन एंड अगेन इन टू उसे दर्द विच उसे डिसअपॉइंटमेंट विच डिगदे जाने हैं वो इस करके हुंदी है कि असी एक्सेप्ट नहीं कर पाते मेरे नाल इदां हो गया मैं तो कभी किसी का बुरा नहीं किया आई पुट ऑल माई यू नो सिंसियर एफर्ट्स आई नैवर डिड रोंग टू एनी वन it cannot happen to me to eh jehdi cheez hai na ki mere naal nahi ho sakda ja mere naal kyon ho gaya is cheez nu thoda ja drop karke pehla accept karna chahida ki ha hoya aa it has happened to me and it happens with almost everyone saryan de naal kite na kite at some point of their life they get that setback and blow and failure har kise de hunda hai because life is like that it throws surprises eh change maade surprises toade agge paundi rehndi hai zindagi ते सारे अगे पाउंदी है जे असीं इतिहास देखदे हां गुरु साहिबाना दा जां किसे दा वी जो साडे धर्म दे जां साडे समाज दे जिहड़े पुरखे होए ने पुराने होए ने एनसेस्टर्स होए ने सारे अगे लाइफ चैलेंजेस पाउंदी है सो फर्स्ट थिंग इज रिकगनाइज द फैक्ट दैट इट हैज हैपनड एंड हैपनड इज विद ईडी इट्स पास्ट उह हो चुक्या यू कांट अनडू इट हुण जो अगे करना है उहदे बारे असीं अगले स्टेप्स विच देखदे हां हुण दूसरी चीज़ जिहड़ी जानण वाली है जिहड़ी सिखण वाली है उह इह है कि अपने आप नूं इह समझा लैणा कि जदों भी कोई फेलियर आउंदी है जदों कोई सैटबैक आउंदी है उहदा मतलब इह नहीं कि मैं एक फेलियर हाँ क्योंकि बहुत बार साडे मन च फिर उह मैं जो पहला कहिंदा लूप बन जांदा है असीं उस विशस सर्कल विच फस जांदे हां मन बार बार उस गर्त विच जांदा है इट फॉल्स एंड यू नो कीप्स फॉलिंग डाउन आई एम अ फेलियर हुण तां कुछ नहीं हो सकता मैं तां जिन्ने एफर्ट्स सी सारे कर ले नहीं इट्स जस्ट अ सैटबैक एक छोटा जिहा सैटबैक है जिवें ना सड़क बन रही होवे किते यू आर ट्रैवलिंग समवेयर तुसीं किते दूर जा रहे हो अचानक उत्थे अगे जाके ना रिपेयर दा काम शुरू हो गया एंड देयर इज अ स्टॉप साइन कि इत्थों तुसीं अगे नहीं जाणा इत्थों मुड़ के जाओ यू हैव टू यू नो टेक सम अदर रूट बस इदां ही हुंदा लाइफ विच जिहड़े इह सैटबैक्स जिहड़े फेलियर्स ने दे आर लाइक दोज रोड साइंस जिहड़े तुहानूं इह कहिंदे कि नहीं इस राह तों नहीं यू हैव टू गो सम अदर वे तुहानूं किसे होर राह तों जाणा ऑल यू हैव टू डू इज टू री रूट उहदा मतलब इह नहीं है कि डेड एंड डेड एंड सिर्फ इक्को ही हुंदा लाइफ दा एंड दैट्स डेथ जदों उस तों बाद असीं कुछ नहीं कर सकदे उस तों बाद असीं किते नहीं जा सकदे वी आर ब्रीदिंग वी आर विद दिस बॉडी जो असीं करना है साडी लाइफ दे विच असीं इहदे विच ही कर सकदे हां ना जे इत्थे सैटबैक आया आ जे इत्थे एक स्टॉप साइन आया है तो इहदा मतलब ये नहीं कि असीं अगे नहीं वध सकदे हाँ इस रूट ते शायद अगे नहीं वध सकदे देयर सम अदर रूट कोई होर रस्ता आ ये सानू इंडिकेशन है तीसरी गल द थर्ड थिंग विच वी मस्ट लर्न हाउ टू कोप विद फेलियर वो ये है कि ये बार बार ये कहना बड़ा सौखा इट्स ईजियर सैड दैन डन कि जिहड़ी सिचुएशन आई है जिहड़ा सैटबैक आया है द ब्लो यू हैव गॉट इन योर लाइफ जिहड़ा आया है बहुत मतलब असीं एक्सपैक्ट भी नहीं सी कीता इदां हो गया बड़ा प्यारा दोस्त सी बड़ा प्यारा रिश्तेदार सी बहुत अच्छा रिलेशन सी इदां हो गया मेरे नाल धोखा हो गया या कुछ भी या मैं इन्नी स्टडी कीती सी फिर भी मैनूं इत्थे एडमिशन नहीं मिली ये जिहड़ा सैटबैक है ना
ਉਸ ਲੈਸਨ ਤੋਂ ਉਸ ਸਿਚੁਏਸ਼ਨ ਤੋਂ ਕੁਝ ਸਿੱਖੋ ਕੋਈ ਲੈਸਨ ਲਵੋ ਵਰਡਸ ਨੂੰ ਜਿਹੜੇ ਪੋਜ਼ਿਟਿਵ ਸੀ ਜਿਹੜੇ ਸਹੀ ਸੀ ਜਿਨ੍ਹਾਂ ਦੇ ਮੈਨੂੰ ਸਹੀ ਰਿਜ਼ਲਟ ਆ ਰਹੇ ਸੀ ਮੈਂ ਉਹਨਾਂ ਨੂੰ ਫੇਰ ਦੁਹਰਾਵਾਂ ਆਈ ਸ਼ੁੱਡ ਰਿਪੀਟ ਦੋਜ਼ ਐਫਰਟਸ ਵਿਚ ਹੈਵ ਗਿਵਨ ਮੀ ਰਿਜ਼ਲਟਸ ਪਲੱਸ ਜਿਨ੍ਹਾਂ ਕਰਕੇ ਮੈਨੂੰ ਲੱਗਦਾ ਕਿ ਇਹ ਮੇਰਾ ਫੇਲੀਅਰ ਇਸ ਕਰਕੇ ਆਇਆ ਮੈਂ ਉਹਨਾਂ 'ਤੇ ਵਰਕ ਕਰਾਂ ਅਤੇ ਜੇ ਕਿਤੇ ਉਹ ਅਨਐਕਸਪੈਕਟਡ ਹੋ ਚੁੱਕਿਆ ਜਿਹਨੂੰ ਅਸੀਂ ਨੋਰਮਲ ਲੈਂਗੁਏਜ ਬੈਡ ਲੱਕ ਕਹਿ ਦਿੰਦੇ ਹਾਂ ਤਾਂ ਫਿਰ ਤਾਂ ਕੁਛ ਨਹੀਂ ਫਿਰ ਅਸੀਂ ਅੱਗੇ ਵਧੀਏ ਜੋ ਸਾਡੇ ਸਿੰਸੀਅਰ ਐਫਰਟਸ ਉਹਨਾਂ ਨੂੰ ਦੁਬਾਰਾ ਲਈਏ ਚੇਂਜ ਕਰੀਏ ਰੂਟ ਚੇਂਜ ਕਰੀਏ ਇੱਕ ਚੀਜ਼ ਵਿੱਚ ਅਟਕ ਨਾ ਜਾਈਏ ਸਟਕ ਨਾ ਹੋ ਜਾਈਏ ਵੀ ਹੈਵ ਟੂ ਮੂਵ ਔਨ ਅਤੇ ਮੂਵ ਔਨ ਕਰਨ ਲਈ ਵੀ ਹੈਵ ਟੂ ਯੂ ਨੋ ਰੀਰੂਟ ਅਵਰ ਪਾਥ ਜੋ ਪਾਸਟ ਐਕਸਪੀਰੀਅੰਸਿਸ ਹੈ ਉਹਨਾਂ ਤੋਂ ਸਿੱਖਣਾ ਪਵੇਗਾ ਹੁੰਦਾ ਅਕਸਰ ਇਹ ਹੈ ਕਿ ਪੀਪਲ ਯੂ ਨੋ ਦੇ ਟਾਕ ਅਬਾਊਟ ਸਕਸੈਸਿਸ ਸਕਸੈਸ ਦੀ ਗੱਲ ਹਰ ਕੋਈ ਕਰਦਾ ਆ ਕੋਈ ਸਟਾਰ ਹੈ ਕੋਈ ਸਪੋਰਟਸ ਸਟਾਰ ਹੈਗਾ ਆ ਯੂ ਨੋ ਕਿਸੇ ਨੇ ਸਪੋਰਟਸ ਦੇ ਵਿੱਚ ਚੰਗਾ ਕੀਤਾ ਆ ਰਾਈਜ਼ ਕਰ ਗਿਆ ਓਲੰਪਿਕਸ 'ਚ ਗੋਲਡ ਮੈਡਲ ਲੈ ਲਿਆ ਸਾਨੂੰ ਉਹਦੀ ਸਕਸੈਸ ਨਜ਼ਰ ਆ ਰਹੀ ਹੈ ਉਹਦੇ ਪਿੱਛੇ ਬਹੁਤ ਸਾਰਾ ਹਾਰਡ ਵਰਕ ਹੈ ਬੜੇ ਸਾਰੇ ਫੇਲੀਅਰਸ ਨੇ ਬਹੁਤ ਸਾਰੇ ਪਤਾ ਨਹੀਂ ਕਿੰਨੇ ਘੰਟਿਆਂ 'ਚ ਕਿੰਨੇ ਸਾਲ ਦੀ ਮਿਹਨਤ ਕਰਕੇ ਫਿਰ ਉਹ ਕਿੰਨੇ ਘੰਟੇ ਫੇਲ ਹੋ ਕੇ ਉਹਦੇ ਵਿੱਚ ਅਤੇ ਕਿੱਦਣ ਕੁਝ ਸੈਕਿੰਡਸ ਦੇ ਵਿੱਚ ਉਹ ਗੋਲਡ ਮੈਡਲ ਓਲੰਪਿਕਸ ਵਿੱਚ ਜਿੱਤ ਜਾਂਦਾ ਜਿਹੜਾ ਐਥਲੀਟ ਹੁੰਦਾ ਜਿਹੜਾ ਦੌੜਦਾ ਆ ਤਾਂ ਉਹ ਸਪ੍ਰਿੰਟ ਉੱਥੇ ਕਰ ਰਿਹਾ ਉਹ ਥੋੜ੍ਹੇ ਜਿਹੇ ਸੈਕਿੰਡਸ ਦੇ ਵਿੱਚ ਉਹਦੀ ਵਿਨ ਉਹਦੀ ਸਕਸੈਸ ਸਾਰਿਆਂ ਨੂੰ ਦਿਖਾਈ ਦਿੱਤੀ ਹੈ ਪਰ ਜਿਹੜਾ ਸਾਲਾਂ ਦਾ ਹਾਰਡ ਵਰਕ ਹੈ ਨਾ ਉਹ ਕਿਸੇ ਨੇ ਨਹੀਂ ਦੇਖਿਆ ਕਿੰਨੀ ਵਾਰ ਉਹਨੂੰ ਸੱਟ ਲੱਗੀ ਹੋਏਗੀ ਕਿੰਨੀ ਵਾਰ ਉਹ ਹਰਟ ਹੋਇਆ ਹੋਏਗਾ ਚੋਟ ਲੱਗੀ ਹੋਏਗੀ ਕਿੰਨੀ ਵਾਰ ਉਹ ਡਿੱਗਿਆ ਹੋਏਗਾ ਫੇਲ ਹੋਇਆ ਕਈ ਗੇਮਸ ਦੇ ਵਿੱਚ ਉਹ ਹਾਰਿਆ ਵੀ ਹੋਏਗਾ ਸੋ ਰਿਮੈਂਬਰ ਦਿਸ ਵੈਨਐਵਰ ਤੁਸੀਂ ਸਕਸੈਸ ਵੱਲ ਵੱਧਦੇ ਹੋ ਅੱਗੇ ਨੂੰ ਵੱਧਦੇ ਹੋ ਤਾਂ ਹਮੇਸ਼ਾ ਉੱਥੇ ਟੋਏ ਵੀ ਆਉਂਦੇ ਟਿੱਬੇ ਵੀ ਆਉਂਦੇ ਨੇ ਉੱਚਾ ਨੀਵਾਂ ਰਸਤਾ ਹੈ ਇੱਥੇ ਸਕਸੈਸ ਵੀ ਆਉਂਦੀਆਂ ਫੇਲੀਅਰਸ ਵੀ ਆਉਂਦੀਆਂ ਨੇ ਵੈਨਐਵਰ ਸਮਥਿੰਗ ਯੂ ਨੋ ਬੈਡ ਜਿਹਨੂੰ ਅਸੀਂ ਬੈਡ ਕਹਿ ਦਿੱਤਾ ਆ ਫੇਲੀਅਰ ਕਹਿ ਦਿੱਤਾ ਸੈਟਬੈਕ ਕਹਿ ਦਿੰਦੇ ਹਾਂ ਬਲੋ ਕਹਿ ਦਿੰਦੇ ਹਾਂ ਇਹ ਹੋਇਆ ਸਾਡੇ ਨਾਲ ਤਾਂ ਫਿਫਥ ਮੋਸਟ ਇੰਪੋਰਟੈਂਟ ਥਿੰਗ ਜਿਹਨੂੰ ਅਸੀਂ ਕਦੀ ਨਾ ਭੁੱਲੀਏ ਉਹ ਹੈ ਟੇਕ ਇਟ ਇਨ ਟੂ ਲਾਈਟ ਇਹਨੂੰ ਬਾਹਰ ਲੈ ਕੇ ਆਓ ਟਾਕ ਇਟ ਵਿਦ ਸਮਵਨ ਕਿਸੇ ਨਾਲ ਗੱਲ ਕਰੋ ਅੰਦਰ ਨਾ ਕਰੋ ਡੋਂਟ ਬੋਟਲ ਅਪ ਦੈਟ ਨਾ ਫੀਲਿੰਗ ਦੈਟ ਡਿਸਅਪੋਇੰਟਮੈਂਟ ਉਹਨੂੰ ਅੰਦਰ ਬੋਟਲ ਅਪ ਨਾ ਕਰੋ ਵੀ ਹੈਵ ਟੂ ਟੇਕ ਇਟ ਇਨ ਟੂ ਲਾਈਟ ਉਹਨੂੰ ਬਾਹਰ ਲੈ ਕੇ ਆਈਏ ਗੱਲ ਕਰੀਏ ਕਿਸੇ ਨਾਲ ਕਿਸੇ ਨੀਅਰ ਵਨ ਨਾਲ ਜਿਹਦੇ 'ਤੇ ਸਾਨੂੰ ਭਰੋਸਾ ਹੈ ਜਿਹਦੇ 'ਤੇ ਸਾਨੂੰ ਟਰੱਸਟ ਹੈ ਕਿਸੇ ਪ੍ਰੋਫੈਸ਼ਨਲ ਨਾਲ ਵੀ ਗੱਲ ਕਰ ਸਕਦੇ ਹਾਂ ਆਲ ਯੂ ਹੈਵ ਟੂ ਡੂ ਇਜ਼ ਟੂ ਟਾਕ ਵਿਦ ਸਮਵਨ ਗੱਲ ਕਰੋ ਦੁੱਖ ਆਇਆ ਆ ਕੋਈ ਫੇਲੀਅਰ ਆਈ ਆ ਉਹ ਹਰਟ ਕਰਦਾ ਬੜੀ ਬੈਡਲੀ ਹਰਟ ਕਰਦਾ ਕਈ ਵਾਰ ਉਹ ਤੋਂ ਨਿਕਲਣਾ ਬੜਾ ਮੁਸ਼ਕਲ ਹੋ ਜਾਂਦਾ ਬਟ ਇਹ ਨਾ ਸੋਚੀਏ ਕਿ ਮੈਂ ਇਕੱਲਾ ਹੀ ਹਾਂ ਕਿ ਮੈਂ ਸਿਰਫ ਦੁਨੀਆ ਵਿੱਚ ਇਕੱਲਾ ਹੀ ਸਭ ਕੁਝ ਕਰ ਜਾਵਾਂਗਾ ਇੱਦਾਂ ਨਹੀਂ ਹੁੰਦਾ ਇਹ ਡਿਪੈਂਡੈਂਸੀ ਨਹੀਂ ਹੁੰਦੀ ਇਟ ਇਜ਼ ਇੰਟਰ ਡਿਪੈਂਡੈਂਸ ਹਿਊਮਨ ਬੀਇੰਗਸ ਦੇ ਵਿੱਚ ਇੰਟਰ ਡਿਪੈਂਡੈਂਸ ਹੁੰਦੀ ਹੈ ਅਸੀਂ ਆਪਣੇ ਸਮਾਜ ਵਿੱਚ ਵੀ ਇੰਟਰ ਡਿਪੈਂਡੈਂਸ ਵਿੱਚ ਜੀਨੇ ਆ ਈਵਨ ਜਿਹੜਾ ਸਾਡਾ ਐਨਵਾਇਰਨਮੈਂਟ ਹੈ ਉਹਦੇ ਨਾਲ ਵੀ ਸਾਡੀ ਇੰਟਰ ਡਿਪੈਂਡੈਂਸ ਹੈ ਇਮੋਸ਼ਨਲ ਜਿਹੜੀ ਸਾਡੀ ਸਟੈਬਿਲਿਟੀ ਹੈ ਉਹ ਵੀ ਡਿਪੈਂਡ ਕਰਦੀ ਹੈ ਸਾਡੀ ਸੋਸਾਇਟੀ ਦੇ ਉੱਤੇ ਇਸ ਕਰਕੇ ਅੱਛੇ ਫਰੈਂਡਸ ਜਿਹੜੇ ਨੇ ਕਲੋਜ਼ ਫਰੈਂਡਸ ਨੇ ਜਿਨ੍ਹਾਂ ਨੂੰ ਅਸੀਂ ਟਰੱਸਟ ਕਰਦੇ ਹਾਂ ਜਿਹੜੇ ਰਿਲੇਟਿਵਸ ਨੇ ਜਾਂ ਪ੍ਰੋਫੈਸ਼ਨਲਸ ਨੇ ਅਸੀਂ ਉਹਨਾਂ ਦੀ ਹੈਲਪ ਉਸ ਵੇਲੇ ਜ਼ਰੂਰ ਲਈਏ ਜਦੋਂ ਵੀ ਕੋਈ ਸੈਟਬੈਕ ਕੋਈ ਬਲੋ ਲਾਈਫ ਵਿੱਚ ਆਉਂਦਾ ਕੋਈ ਫੇਲੀਅਰ ਆਉਂਦਾ ਟਾਕ ਇਟ ਆਊਟ ਉਹਨੂੰ ਬੋਲੋ ਉਹਨੂੰ ਬਾਹਰ ਕੱਢੋ ਗੱਲ ਕਰੋ ਕਿਸੇ ਦੇ ਨਾਲ ਅਤੇ ਕੰਟੀਨਿਊਸਲੀ ਗੱਲ ਕਰੋ ਤਾਂ ਕਿ ਉਸ ਫੇਜ਼ ਤੋਂ ਉਸ ਲੂਪ ਵਿੱਚੋਂ ਤੁਸੀਂ ਬਾਹਰ ਆ ਸਕੋ ਰੀਡ ਸਮਥਿੰਗ ਕੁਛ ਅੱਛਾ ਪੋਜ਼ਿਟਿਵ ਪੜ੍ਹੋ ਜੇ ਪੜ੍ਹਨ ਦਾ ਇੰਟਰਸਟ ਨਹੀਂ ਹੈ ਲਿਸਨ ਵਾਚ ਅੱਜ ਕੱਲ੍ਹ ਤਾਂ ਯੂ ਨੋ ਵੀ ਹੈਵ ਯੂਟਿਊਬ ਵੀ ਹੈਵ ਸੋਸ਼ਲ ਮੀਡੀਆ ਬੜਾ ਕੁਛ ਸਾਡੇ ਕੋਲ ਹੈ ਤਾਂ ਉੱਥੇ ਰਾਦਰ ਰੀਡਿੰਗ ਨੈਗੇਟਿਵ ਥਿੰਗਸ ਐਨ ਬਾਰ ਬਾਰ ਆਪਣੀ ਫੇਲੀਅਰ ਬਾਰੇ ਸੋਚੀ ਜਾਣਾ ਰਾਦਰ ਵੇਸਟਿੰਗ ਯੂਰ ਟਾਈਮ ਔਨ ਵਟ ਹੈਜ਼ ਹੈਪਨਡ ਲਰਨ ਫਰੋਮ ਯੂਰ ਸਰਾਊਂਡਿੰਗਸ ਪੋਜ਼ਿਟਿਵਿਟੀ ਨੂੰ ਸਿੱਖੀਏ ਆਪਣੇ ਆਲੇ ਦੁਆਲੇ ਜਿਹੜੇ ਲੋਕ ਨੇ ਉਹਨਾਂ ਤੋਂ ਸਿੱਖੀਏ ਜੇ ਕੋਈ ਇਹੋ ਜਿਹਾ ਆਲੇ ਦੁਆਲੇ ਨਹੀਂ ਲੱਭ ਰਿਹਾ ਰੀਡ ਯੂ ਨੋ ਥਾਊਜ਼ੈਂਡਸ ਆਫ ਈਅਰਸ ਦਾ ਐਡਾ ਸੋਹਣਾ ਲਿਟਰੇਚਰ ਸਾਡੇ ਕੋਲ ਵਧੀਆ ਤੋਂ ਵਧੀਆ ਮਿਲ ਜਾਂਦਾ ਆ ਕੁਛ ਪੜ੍ਹੋ ਉਹ ਧਾਰਮਿਕ ਵੀ ਹੋ ਸਕਦਾ ਫਿਲੋਸੋਫਿਕਲ ਵੀ ਹੋ ਸਕਦਾ ਆ ਉਹ ਕਿਸੇ ਯੂ ਨੋ ਸਕਸੈਸਫੁਲ ਪਰਸਨ ਦੀ ਕੋਈ ਬਾਇਓਗ੍ਰਾਫੀ ਵੀ ਹੋ ਸਕਦੀ ਹੈ ਉਹਦੇ 'ਚੋਂ ਸਾਨੂੰ ਪਤਾ ਲੱਗੇਗਾ ਕਿ ਕਿੱਦਾਂ ਲੋਕ ਸਕਸੀਡ ਕਰਦੇ ਅੱਗੇ ਵੱਧਦੇ ਨੇ ਤਾਂ ਜਾਂ ਤਾਂ ਕੁਝ ਪੜ੍ਹੋ ਚੰਗਾ ਜਾਂ ਕੁਝ ਚੰਗਾ ਸੁਣੋ ਜਾਂ ਕੁਝ ਚੰਗਾ ਦੇਖ ਲਓ ਜਾ ਕੇ ਯੂਟਿਊਬ ਦੇ ਉੱਤੇ ਬਹੁਤ ਸਾਰੇ ਅੱਛੇ ਮੋਟੀਵੇਸ਼ਨਲ ਲੈਕਚਰਸ ਇੰਸਪੀਰੇਸ਼ਨਲ ਮਿਲ ਜਾਣਗੇ ਤਾਂ ਕਿ ਤੁਹਾਡਾ ਜਿਹੜਾ ਧਿਆਨ ਹੈ ਤਾਂ ਕਿ ਜਿਹੜੀ ਸਾਡੀ ਅਟੈਨਸ਼ਨ ਹੈ ਉਹ ਥੋੜ੍ਹੀ ਜਿਹੀ ਡਾਈਵਰਟ ਹੋ ਕੇ ਪੋਜ਼ਿਟਿਵ ਵਾਲੇ ਪਾਸੇ ਆਵੇ ਸਾਨੂੰ ਸਮਝ ਆਵੇ ਵੀ ਹੈਵ ਟੂ ਲਰਨ ਫਰੋਮ ਅਵਰ ਸਰਾਊਂਡਿੰਗਸ ਟੇਕ ਦਾ ਇੰਸਪੀਰੇਸ਼ਨ ਫਰੋਮ ਅਦਰਸ ਅਰਾਊਂਡ ਅਸ ਉਹਨਾਂ ਕੋਲ ਇੰਸਪੀਰੇਸ਼ਨ ਚਾਹੇ ਪਰਸਨਲੀ ਪਰਸਨਲ ਕੰਟੈਕਟ ਨਾਲ ਲਈਏ ਔਰ ਥਰੂ ਬੁੱਕਸ ਔਰ ਥਰੂ ਵੀਡੀਓਜ਼ ਗੈਟ ਦੈਟ ਇੰਸਪੀਰੇਸ਼ਨ ਐਂਡ ਸਪੋਰਟ ਫਰੋਮ ਅਰਾਊਂਡ ਯੋਰ ਵਰਲਡ ਜਿਹੜਾ ਤੁਹਾਡੇ ਸਮਾਜ ਹੈ ਜਿਹੜਾ ਦੁਨੀਆ ਤੁਹਾਡੇ ਆਲੇ ਦੁਆਲੇ ਆ ਸਭ ਕੁਛ ਤੁਹਾਡੇ ਸਾਹਮਣੇ ਹੈ ਹੁਣ ਇੱਕ ਪਲਾਨ ਬਣਾਈਏ ਕਿ ਪਤਾ ਲੱਗ ਗਿਆ ਕਿ ਫੇਲੀਅਰ ਦਾ ਕੀ ਕਾਰਨ ਸੀ ਹੁਣ ਉਹ ਜਿਹੜੇ ਫੇਲੀਅਰ ਦੇ ਜਿਹੜੇ ਰੀਜ਼ਨ ਨੇ ਉਹ ਸਾਡੇ ਸਾਹਮਣੇ ਨੇ ਅਸੀਂ ਐਨਾਲਿਸਿਸ ਵੀ ਪਿੱਛੇ ਕੀਤਾ ਆ ਨਾਓ ਮੇਕ ਅ ਪਲਾਨ ਪਲਾਨ ਇਜ਼ ਵੈਰੀ ਨੈਸੈਸਰੀ ਬੜਾ ਜ਼ਰੂਰੀ ਹੁੰਦਾ ਹੈ ਕਿ ਹੁਣ ਅੱਗੇ ਕਿਵੇਂ ਚੱਲਣਾ
ਉਹ ਪਲਾਨ ਬੜਾ ਇਲੈਬੋਰੇਟ ਵੀ ਹੋ ਸਕਦਾ ਹੈ, ਉਹ ਛੋਟਾ ਜਿਹਾ ਵੀ ਹੋ ਸਕਦਾ ਹੈ। ਦਿਸ ਨੋ ਨੀਡ ਕਿ ਮੈਂ ਕਿਤੇ ਬੈਠ ਕੇ ਫੋਰ ਆਵਰਸ ਆਈ ਹੈਵ ਟੂ ਡਿਜ਼ਾਈਨ ਸਮਥਿੰਗ, ਕਿ ਮੈਂ ਕੁਝ ਡਿਜ਼ਾਈਨ ਕਰਨਾ ਹੈ, ਐਸਾ ਨਹੀਂ ਹੈ। ਟੇਕ ਸਮਾਲ ਸਮਾਲ ਸਟੈਪਸ, ਛੋਟੇ ਛੋਟੇ ਸਟੈਪਸ ਦਾ ਇੱਕ ਪਲਾਨ ਬਣਾ ਲਿਆ, ਫਿਰ ਉਹ ਪਲਾਨ ਬਣੇ ਕਿ ਓਕੇ ਹੁਣ ਇੱਥੋਂ ਅੱਗੇ ਕਿਵੇਂ ਚੱਲਣਾ ਆ, ਇਹ ਚੀਜ਼ ਇੱਥੇ ਖਤਮ ਹੋ ਚੁੱਕੀ ਹੈ, ਆਈ ਹੈਵ ਟੂ ਲੀਵ ਇਟ ਬਿਹਾਈਂਡ, ਆਈ ਹੈਵ ਟੂ ਮੂਵ ਔਨ, ਅਤੇ ਅੱਗੇ ਮੈਂ ਹੁਣ ਕਿਹੜਾ ਰਸਤਾ ਲੈਣਾ। ਮੂਵ ਰਾਈਟ ਔਨ, ਫਿਰ ਡਿਲੇ ਨਾ ਕਰੋ, ਰੋਕੋ ਨਾ, ਆਪਣੇ ਜਿਹੜਾ ਤੁਸੀਂ ਪਲਾਨ ਬਣਾਇਆ ਉਹਨੂੰ ਐਗਜੀਕਿਊਟ ਕਰਨ ਵਿੱਚ ਦੇਰ ਨਾ ਲਗਾਓ। ਡੋਂਟ ਯੂ ਨੋ ਡਿਲੇ ਇਟ, ਉਹਨੂੰ ਕੱਲ੍ਹ 'ਤੇ ਨਾ ਪਾਇਓ ਕਿ ਕੱਲ੍ਹ ਤੋਂ ਕਰਾਂਗੇ, ਪਰਸੋਂ ਤੋਂ ਕਰਾਂਗੇ। ਮੋਸਟ ਆਫਨ ਇਟ ਹੈਪਨਸ, ਯੂ ਨੋ ਦ ਜਿਹੜਾ ਫਸਟ ਸਟੈਪ ਹੁੰਦਾ ਉਹਦੇ 'ਚ ਥੋੜ੍ਹਾ ਜਿਹਾ ਹਿੰਮਤ ਚਾਹੀਦੀ ਹੁੰਦੀ, ਕਰੇਜ ਚਾਹੀਦੀ ਹੁੰਦੀ ਹੈ। ਵੰਸ ਯੂ ਸਟਾਰਟ ਇਟ, ਭਾਵੇਂ ਉਹ ਛੋਟੇ ਜਿਹੇ ਸਟੈਪਸ ਆ, ਮੈਂ ਜਿੱਦਾਂ ਪਹਿਲਾਂ ਹੀ ਕਿਹਾ, ਭਾਵੇਂ ਛੋਟੇ ਛੋਟੇ ਸਟੈਪਸ ਹੀ ਨੇ, ਜਸਟ ਟੇਕ ਦੈਮ, ਅੱਗੇ ਵਧਣ ਲਈ ਛੋਟੇ ਸਟੈਪਸ ਹੀ ਸਹੀ, ਪਰ ਲਵੋ ਔਰ ਉਹਨੂੰ ਸ਼ੁਰੂ ਕਰ ਦਵੋ, ਉਹਦੇ 'ਚ ਡਿਲੇ ਨਾ ਕਰੋ। ਐਂਡ ਦ ਫਾਈਨਲ ਥਿੰਗ, 9th ਪੁਆਇੰਟ, ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਉਹ ਹੈ ਕਿ ਇੰਪਰੂਵ ਯੋਰ ਸੈਲਫ ਐਸਟੀਮ, ਆਪਣਾ ਸੈਲਫ ਕੌਨਫੀਡੈਂਸ, ਆਪਣੀ ਸੈਲਫ ਰਿਸਪੈਕਟ ਨੂੰ ਵਧਾਉਣਾ। ਅਤੇ ਹੁਣ ਇਹ ਸੈਲਫ ਐਸਟੀਮ ਕਿਵੇਂ ਇੰਪਰੂਵ ਹੋਏਗੀ, ਅਗੇਨ ਆਲ ਦੋਜ਼ 8 ਸਟੈਪਸ ਜਿਹੜੇ ਅਸੀਂ ਪਿੱਛੇ ਡਿਸਕਸ ਕੀਤੇ ਹੈ, ਜਦੋਂ ਅਸੀਂ ਇਹਨਾਂ ਨੂੰ ਦੁਬਾਰਾ ਦੁਬਾਰਾ ਕਰੀ ਜਾਵਾਂਗੇ, ਸਾਡੀ ਸੈਲਫ ਐਸਟੀਮ, ਕੌਨਫੀਡੈਂਸ, ਵਿਸ਼ਵਾਸ, ਆਤਮ ਵਿਸ਼ਵਾਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਇੰਪਰੂਵ ਹੋਏਗਾ। ਇਸੇ ਤਰ੍ਹਾਂ ਅਸੀਂ ਆਪਣੇ ਆਪ ਨੂੰ ਸਟਰੋਂਗ ਕਰਕੇ, ਯੂ ਨੋ ਅੰਦਰੋਂ ਮਜ਼ਬੂਤ ਕਰਕੇ, ਫਿਰ ਹੀ ਅਸੀਂ ਅੱਗੇ ਵੱਧਦੇ ਹਾਂ। ਅਤੇ ਜਦੋਂ ਅਸੀਂ ਗੁਰਬਾਣੀ ਦੀ ਗੱਲ ਕਰਦੇ ਹਾਂ, ਕਥਾ ਦੀ ਗੱਲ ਕਰਦੇ ਹਾਂ, ਯਕੀਨ ਜਾਣੋ ਸਾਰੀ ਬਾਣੀ, ਸਾਰਾ ਧਰਮ ਦਾ ਗਿਆਨ ਜਿਹੜਾ ਹੁੰਦਾ ਆ, ਉਹ ਸਾਡੇ ਅੰਦਰ ਦੀ ਉਸ ਸੈਲਫ ਐਸਟੀਮ, ਉਹ ਸਾਡੇ ਅੰਦਰ ਦੀ ਜੋ ਰੀਅਲਾਈਜੇਸ਼ਨ ਹੈ ਉਸਦੇ ਵੱਲ ਹੁੰਦਾ ਆ, ਕਿ ਅਸੀਂ ਇਸ ਚੀਜ਼ ਨੂੰ ਸਮਝ ਸਕੀਏ ਕਿ ਲਾਈਫ ਵਿੱਚ ਬਾਹਰੋਂ ਸਰਕਮਸਟੈਂਸਿਸ ਜਿਹੜੇ ਉਹ ਚੇਂਜ ਹੁੰਦੇ ਰਹਿੰਦੇ ਆ, ਸੁੱਖ ਵੀ ਆਉਂਦੇ ਆ, ਦੁੱਖ ਵੀ ਆਉਂਦੇ ਆ, ਸਕਸੈਸਿਸ ਵੀ ਆਉਂਦੀਆਂ ਨੇ, ਫੇਲੀਅਰਸ ਵੀ ਆਉਂਦੀਆਂ ਨੇ। ਜਿੱਥੇ ਅਸੀਂ ਆਪਣੀ ਸਕਸੈਸਿਸ ਨੂੰ ਵੈਲਕਮ ਕਰਦੇ ਹਾਂ, ਨੱਚ ਕੇ, ਟੱਪ ਕੇ, ਹੱਸ ਕੇ, ਪਾਰਟੀ ਕਰਕੇ, ਉੱਥੇ ਅਸੀਂ ਇਹ ਵੀ ਜਾਣੀਏ ਕਿ ਹਾਂ, ਇੱਥੇ ਫੇਲੀਅਰਸ ਵੀ ਆਉਣੇ ਆ, ਐਂਡ ਆਈ ਹੈਵ ਟੂ ਐਕਸੈਪਟ ਦੈਮ ਟੂ। ਤੋ ਇਹ ਜਿਹੜਾ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਲਾਈਫ ਦੇ ਵਿੱਚ, ਭਾਵੇਂ ਅਜੇ ਫੇਲੀਅਰ ਨਹੀਂ ਵੀ ਆਇਆ, ਸੈਟਬੈਕ ਨਹੀਂ ਸਾਡੀ ਲਾਈਫ ਵਿੱਚ ਆਇਆ, ਵਿੱਚ ਇਵੈਂਚੁਅਲੀ ਕੈਨ ਕਮ ਇਨ ਟੂ ਐਨੀ ਵਨਸ ਲਾਈਫ, ਅਸੀਂ ਵਿਸ਼ ਤਾਂ ਨਹੀਂ ਕਰਦੇ ਪਰ ਆਉਂਦਾ ਆ ਸਾਰਿਆਂ 'ਚ। ਅਤੇ ਜੇ ਅਸੀਂ ਯੂ ਨੋ ਜਦੋਂ ਸਭ ਕੁਝ ਸਹੀ ਚੱਲ ਰਿਹਾ, ਜੇ ਉਦੋਂ ਹੀ ਅਸੀਂ ਇਸ ਚੀਜ਼ ਦੀ ਪ੍ਰੈਕਟਿਸ ਸ਼ੁਰੂ ਕਰ ਦਈਏ, ਤਾਂ ਉਸ ਵੇਲੇ ਸਾਨੂੰ ਮੁਸ਼ਕਿਲ ਨਹੀਂ ਹੋਵੇਗੀ। ਐਂਡ ਬਾਏ ਡੂਇੰਗ ਦਿਸ, ਜਦੋਂ ਅਸੀਂ ਇਹੋ ਜਿਹਾ ਕਰਦੇ ਜਾਂਦੇ ਹਾਂ, ਇਟ ਬਿਕਮਸ ਅਵਰ ਹੈਬਿਟ, ਸਾਡਾ ਸੈਲਫ ਐਸਟੀਮ, ਸਾਡਾ ਸੈਲਫ ਕੌਨਫੀਡੈਂਸ ਇੰਨਾ ਕੁ ਵਧੀਆ, ਇੰਨਾ ਕੁ ਸਟਰੋਂਗ ਅਸੀਂ ਅੰਦਰੋਂ ਹੋ ਜਾਂਦੇ ਹਾਂ, ਕਿ ਜਿਹੜੇ ਛੋਟੇ ਛੋਟੇ ਬਲੋਜ਼ ਜਾਂ ਛੋਟੇ ਫੇਲੀਅਰ ਸਾਡੀ ਲਾਈਫ ਵਿੱਚ ਆਉਂਦੇ, ਅਸੀਂ ਉਹਨਾਂ ਨੂੰ ਨੋਟਿਸ ਵੀ ਨਹੀਂ ਕਰਦੇ, ਉਹਦੇ ਲਈ ਅਸੀਂ ਬਹੁਤ ਜ਼ਿਆਦਾ, ਸਾਨੂੰ ਕੋਈ ਹਰਟ ਵੀ ਨਹੀਂ ਫੀਲ ਹੁੰਦਾ, ਦੁੱਖ ਵੀ ਫੀਲ ਨਹੀਂ ਹੁੰਦਾ। ਅਤੇ ਜਦੋਂ ਕਿਤੇ ਕੋਈ ਬਿਗਰ ਚੈਲੰਜ, ਕੋਈ ਬਿਗਰ ਫੇਲੀਅਰ, ਕੋਈ ਬਿਗਰ ਸੈਟਬੈਕ ਆਉਂਦਾ ਆ, ਉਦੋਂ ਵੀ ਇਟ ਬਿਕਮਸ ਈਜ਼ੀਅਰ ਫੋਰ ਅਸ ਟੂ ਯੂ ਨੋ ਰਿਕਵਰ ਫਾਸਟਰ ਦੈਨ ਅਦਰਸ, ਅਸੀਂ ਜਲਦੀ ਰਿਕਵਰ ਕਰ ਜਾਂਦੇ ਹਾਂ। ਅਤੇ ਅਖੀਰ ਵਿੱਚ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਕੋਈ ਵੀ ਸਕਸੈਸ ਫਾਈਨਲ ਨਹੀਂ ਹੈ, ਕੋਈ ਵੀ ਫੇਲੀਅਰ ਫਾਈਨਲ ਨਹੀਂ ਹੈ, ਇਟਸ ਦ ਕਰੇਜ ਟੂ ਮੂਵ ਔਨ ਦੈਟ ਕਾਊਂਟਸ। ਸਭ ਤੋਂ ਇੰਪੋਰਟੈਂਟ ਇਹੀ ਹੈ, ਨੋ ਸਕਸੈਸ ਇਜ਼ ਫਾਈਨਲ, ਨੋ ਫੇਲੀਅਰ ਇਜ਼ ਫਾਈਨਲ, ਇਟਸ ਦ ਕਰੇਜ ਟੂ ਮੂਵ ਔਨ ਦੈਟ ਕਾਊਂਟਸ, ਦੈਟ ਮੈਟਰਸ। ਇਸ ਕਰਕੇ ਉਹ ਕਰੇਜ ਸਾਡੇ ਵਿੱਚ ਆਵੇ ਕਿ ਕਿਵੇਂ ਮੂਵ ਔਨ ਕਰਨਾ ਹੈ, ਜਦੋਂ ਸਕਸੈਸ ਆਵੇ ਉਦੋਂ ਵੀ ਅਸੀਂ ਜਾਣੀਏ ਕਿ ਹਾਊ ਟੂ ਐਬਜ਼ੋਰਬ ਇਟ, ਕਿਵੇਂ ਅੱਗੇ ਜਾਣਾ ਹੈ ਅਸੀਂ, ਜਦੋਂ ਫੇਲੀਅਰ ਆਵੇ ਉਦੋਂ ਵੀ ਸਾਡੇ ਕੋਲ ਸਟਰੈਂਥ ਹੋਵੇ ਕਿ ਕਿਵੇਂ ਮੂਵ ਔਨ ਕਰਨਾ, ਕਿਵੇਂ ਅੱਗੇ ਵਧਣਾ ਹੈ।